नमस्कार, सत श्री अकाल, आदाब जी। प्रोग्राम घर परिवार लेके हाजिर हो चुकी है जी ताडी रेडियो दोस्त ममता अरोड़ा। ते साडे अज सिलसिला प्रेरणा दे स्रोत दे मेहमान भी साडे स्टूडियो दे विच आ चुके ने, और तुसी कल दा सुन रहे हो कि साडे मेहमान कौन ने जी। डॉक्टर सुखजीत कौर, जेडे की असिस्टेंट प्रोफेसर डिपार्टमेंट ऑफ हिस्ट्री दे गुरु नानक कॉलेज बुढ़लाडा विखे अपनी सेवावां निभा रहे ने। स्वागत कर लिए जी। सुखजीत मैम, बहुत बहुत स्वागत है तुहाडा। थैंक यू मैम, थैंक यू ममता मैम, तुसी मेनू ए मौका दिता इत्थे बोलन दा, मेनू बड़ा वधिया लग्या, थैंक यू सो मच जी। सुखजीत मैम, तुसी पटियाला दे रहन वाले हो और बठिंडा तक दे सफर दी कहानी सांझी करांगे, और कि जदों तुसी एक लड़की लई मायका ते ससुराल, जदों शहर बदलदा ता उस दे लई काफी चीजा बदल जांदियां ने, काफी रिश्ते नवे आ जांदे ने। ता इस बदलाव दे विच जिहड़ा शहर दा बदलाव होया, पटियाला बहुत किते ना किते फॉरवर्ड आया बठिंडा नालों, किन्नी क तब्दीली महसूस हुई? तब्दीली तो मैम बहुत महसूस हुंदी हैगी आ। जे देखा जावे बठिंडा काफी डिवेलप हो गया हैगा, हुण तां किते पटियाले नूं जे कंपेयर कीता जावे तां पटियाले नूं ही पिछे छड्ड गया हैगा। मेरी मैरिज नूं 10 ईयर हो गए नेगे, ते जदों मैं इत्थे आई सीगी, मतलब कि मैनूं थोड़ा थोड़ा जा लोकां दी सोच थॉट दे विच गैप लगदा सीगा। साडे जिहड़ा उधर दा एरिया हैगा पटियाले दा, उह थोड़ा ब्रॉड सोचदे नेगे, है थोड़ा मेनू किते लगदा, ए नहीं कि मैं कोई ज्यादा एक्सपर्ट हैगी इन्हां चीजां दे विच, बट बहुत गल्लां इही जियां हो जांदियां ने जिथे मेनू ए किते ना किते कंपेयर करना पैंदा हैगा कि काश मैं पटियाले हुंदी जी। ते जे किते गल करिए पटियाले दे भाषा दी भी, जे गल करिए ते इत्थे कह जांदे ना थोड़ी जी भाषा बोल देता पौसे तरह थोड़ा जा, जिवें पानी घट आ जांदा ना जुबान दे, थोड़ी जी रुखी आपां बोलदे तां सही है पर दूसरे नूं लगदा हुंदा कि शायद लड़ रहे है, तां पटियाला च अदब ते थोड़ा जा मिठापन आ जांदा। तुहानूं वी इह चीज दी घाट महसूस हुई? हां जी मैम, किते किते लगदा हैगा। इवन के मेरे इन लॉज है ना, कई वारी कोई गल हुंदी हैगी आ तां उहनां दी गल्लां बातां दे विचों, चाहे उह ना बड़े प्यार नाल मैनूं समझा रहे हुंदे ने कोई, मतलब कि गल उहनां ने अंडरस्टैंड करा हैगी आ, ते पर मेनू ए लगदा कि नहीं भी ए इस तरह नहीं, इन्हां नूं कहना चाहिदा सी इस तरह कहना चाहिदा सीगा। ते साडे मतलब के साडे जे पटियाले दी गल करिए तां असी बड़ा ही है ना वधिया तरीके दे नाल ए गल्लां तां हो गईआं। हुण आपां गल मुद्दे ते आने आ जी, सबजैक्ट जेहड़ा तुसीं चूज कीता ना, मेनू उस सबजैक्ट दे नाम लैण तों ही पहलां डर लगण लग पिया कि जदों मेनू पता लगा कि मैम डॉक्टरेट ने हिस्ट्री दे विच है ना, ते ए सबजैक्ट चूज करना, मतलब तुहाडा खुद दा इंटरेस्ट सी कि तुहानूं किसे ने मोटिवेट कीता? मैम मेरा खुद का इंटरेस्ट सीगा, एक्चुअली मैनू हिस्ट्री पढ़ना शुरू तो ही अच्छा लगदा सीगा। हिस्ट्री नू मैं लाइक शुरू तो ही स्टोरीज दी तरह पढ़दी आई हैगी आ, मतलब कि मोस्टली ये कहा जांदा कि इहदे विच डेट्स हुंदियां ने जो कि याद नहीं रहिंदियां, पर मैम इन्हां नू जदों तुसीं इक स्टोरी दी तरह पढ़दे हैगे हो, जिवें कि साडे पुराने बजुर्ग सानूं स्टोरियां कहानियां सुनांदे सीगे, ते उसे तरह जे हिस्ट्री नू पढ़ो तां बड़ी इंटरेस्टिंग हैगी आ, ते इह मेरा फेवरेट सबजैक्ट है। इवन के मेरे पेरेंट्स चाहते सीगे कि मैं इकनोमिक्स नू लैके कुछ करा, ते मेरे पापा ने बड़ी कोशिश कीती, मैं जिवें कि 10th तो बाद चाहती सीगी कि मैं मतलब कि अगे इकनोमिक्स नहीं लैना, एक्चुअली मैनू मैथ इकनोमिक्स बड़ा ही औखा लगदा हुंदा सीगा, ते पर मेरे पापा ने मतलब कि मैनू प्लस टू दे विच जिहड़ी सी इकनोमिक्स फेर दवाती, ते इवन के BA दे विच वी उन्हां ने मैनू इकनोमिक्स सबजैक्ट दवाया सीगा, बट मैम मेरा फेवरेट हिस्ट्री रहा, ते मैं फिर हिस्ट्री नू लेके अगे MA ते PhD कीती। क्या बात है। वैसे मैम मैं तुहानू दस दिनी आं कि अज आपां दो जने जिहड़े प्रोग्राम कर रहे हैं, एक होस्ट ते एक गेस्ट, ते आपां अपोजिट सबजैक्ट लैके बैठे आ, तुसीं कह रहे हो इकनोमिक्स ते मैथ्स ओ मेरा सबजैक्ट है और हिस्ट्री तुहाडा सबजैक्ट है, और जे मैं गल करां तां मेरे खुद दा पर्सनल एक्सपीरियंस ए है कि मेरे हसबैंड जदों भी घर च गल करनगे ना, तो कहणगे कि तुहाडे मतलब सारियां लेडीज दा ना जिहड़ा फेवरेट सबजैक्ट है ओह हिस्ट्री हुंदा है। मैं उहनां नूं पुछदी आं कि क्यों पुछिआ, जदों कहिंदे कि इस करके कि तुहानूं ना सारियां डेट्स याद हुंदियां है, 19 तरीक नूं तुसीं मैनूं आ कहा सी, 19 तरीक नूं मेरी सस ने ऐ कहा सी, इदन मेरे नाल आ होया सी, इन्ने साल हो गए मेरे विआह, कहिंदे तुहाडी हिस्ट्री बहुत तगड़ी हुंदी, पर मैनूं उंज वैसे हिस्ट्री जिहड़ी है ओह मैनूं बहुत औखी लगदी है।
ਤੇ ਮੈਮ ਜੇ ਹੁਣ ਜਿਸ ਤਰ੍ਹਾਂ ਚਲੋ ਇਹ ਤਾਂ ਗੱਲ ਜਦੋਂ ਤੁਸੀਂ ਪਟਿਆਲਾ ਦੇ ਵਿੱਚ ਤੁਸੀਂ ਸਟੱਡੀ ਕੀਤੀ ਤੁਸੀਂ PhD ਹਿਸਟਰੀ ਦੇ ਵਿੱਚ ਕੀਤੀ ਫਿਰ ਜੋਬ ਜਿਹੜੀ ਸੀ ਪਹਿਲੀ ਜੋਬ ਤੁਸੀਂ ਕਿੱਥੇ ਕੀਤੀ ਮੈਮ ਮੈਂ ਪਹਿਲੀ ਜੋਬ ਖਾਲਸਾ ਕਾਲਜ ਸਿੱਧਵਾਂ ਕੀਤੀ ਸੀਗੀ ਤੇ ਉੱਥੇ ਦਾ ਐਕਸਪੀਰੀਅੰਸ ਬੜਾ ਬਹੁਤ ਵਧੀਆ ਰਿਹਾ ਸੀਗਾ ਤੇ ਉਸ ਤੋਂ ਬਾਅਦ ਫਿਰ ਮੈਂ ਜਿਹੜਾ ਸੀਗਾ ਜਿਵੇਂ ਕਿ ਨੈਕਸਟ ਜੋਬ ਮੇਰੀ ਮੈਰਿਜ ਹੋ ਜਾਂਦੀ ਹੈਗੀ ਆ ਤੇ ਫਿਰ ਨੈਕਸਟ ਜੋਬ ਮੈਂ ਇੱਥੇ ਗੁਰੂ ਕਾਸ਼ੀ ਯੂਨੀਵਰਸਿਟੀ ਜੁਆਇਨ ਕਰਦੀ ਹਾਂ ਜੀ ਤੇ ਗੁਰੂ ਕਾਸ਼ੀ ਯੂਨੀਵਰਸਿਟੀ ਤੁਸੀਂ 7 ਸਾਲ ਜੋਬ ਕੀਤੀ ਜੀ ਮੈਮ ਤੇ ਉਸ ਤੋਂ ਬਾਅਦ ਤੁਸੀਂ ਬਾਬਾ ਫਰੀਦ ਕਾਲਜ ਉੱਥੇ 2 ਸਾਲ ਲਗਾਏ ਤਾਂ ਇੱਥੇ ਜਿਹੜੀ ਹੁਣ ਇਸ ਕਾਲਜ ਦੇ ਵਿੱਚ ਤੁਸੀਂ ਕਿੰਨੇ ਸਾਲ ਤੋਂ ਮੈਮ ਮੈਨੂੰ ਹੋ ਗਏ ਨੇ 1 ਸਾਲ 6 ਮਹੀਨੇ ਹੋ ਗਏ ਨੇਗੇ ਇੱਥੇ ਜੁਆਇਨ ਕੀਤੇ ਨੂੰ ਤੇ ਜਸਟ ਹੁਣੇ ਮਤਲਬ ਕਿ ਜੁਆਇਨ ਕੀਤਾ ਸੀਗਾ ਥੋੜਾ ਡਿਸਟੈਂਸ ਹੈਗਾ ਬਟ ਕਾਲਜ ਬੜਾ ਵਧੀਆ ਹੈਗਾ ਮੈਂ ਬਹੁਤ ਇੰਜੋਏ ਕਰਦੀ ਹਾਂ ਉੱਥੇ ਆਪਣੀ ਜੋਬ ਨੂੰ ਲੈ ਕੇ ਤੇ ਆਪਣੇ ਸਬਜੈਕਟ ਨੂੰ ਲੈ ਕੇ ਜੀ ਤੇ ਮੈਮ ਜੇ ਗੱਲ ਕਰੀਏ ਪਟਿਆਲਾ ਤੋਂ ਬਠਿੰਡਾ ਤੇ ਹੁਣ ਬਠਿੰਡਾ ਤੋਂ ਬੁਢਲਾਡਾ ਜਿੱਥੇ ਕਿ ਫਿਰ ਬਠਿੰਡਾ ਤੋਂ 1 ਕਦਮ ਪਿੱਛੇ ਹੈ ਬੁਢਲਾਡਾ ਹੈ ਨਾ ਥੋੜਾ ਜਿਹਾ ਅਜੇ ਵੀ ਉਹ ਜਿਵੇਂ ਆਪਾਂ ਕਹਿ ਰਹੇ ਹਾਂ ਕਿ ਤਰੱਕੀ ਅਸੀਂ ਅੱਜ ਕਰ ਰਹੇ ਹਾਂ ਤਾਂ ਥੋੜਾ ਜਿਹਾ ਉਹ ਕੱਲ ਕਰਨਗੇ 1 ਕਦਮ ਦੀ ਉਹਨਾਂ ਦੀ ਹੈ ਤਾਂ ਤੁਹਾਨੂੰ ਉਹ ਏਰੀਆ ਕਿਵੇਂ ਦਾ ਲੱਗਾ ਮੈਮ ਇਹ ਤਾਂ ਮੈਂ ਤੁਹਾਡੀ ਗੱਲ ਮੰਨਦੀ ਹੈਗੀ ਆ ਡਿਵੈਲਪਮੈਂਟ ਹਲੇ ਉੱਥੇ ਇੰਨੀ ਨਹੀਂ ਹੈਗੀ ਬਟ ਜੇ ਮੇਰੇ ਕਾਲਜ ਦੀ ਗੱਲ ਕੀਤੀ ਜਾਵੇ ਗੁਰੂ ਨਾਨਕ ਕਾਲਜ ਤਾਂ ਬੜਾ ਵਧੀਆ ਕਾਲਜ ਹੈਗਾ ਬਹੁਤ ਸੋਹਣਾ ਕੈਂਪਸ ਬਣਿਆ ਹੋਇਆ ਹੈਗਾ ਤੇ ਦੇਖਿਆ ਜਾਵੇ ਤਾਂ ਇੱਕ ਮਿੰਨੀ ਯੂਨੀਵਰਸਿਟੀ ਦੀ ਤਰ੍ਹਾਂ ਮੇਰਾ ਕਾਲਜ ਹੈਗਾ ਤੇ ਬਹੁਤ ਸਾਰੇ ਇੱਥੇ ਕੋਰਸਿਸ ਚੱਲ ਰਹੇ ਨੇਗੇ ਮੇਰੇ ਕਾਲਜ ਦੇ ਵਿੱਚ ਤੇ ਜੇ ਗੱਲ ਕੀਤੀ ਜਾਵੇ ਤਾਂ 17 PG ਚੱਲ ਰਹੀਆਂ ਨੇਗੀਆਂ ਤੇ 11 UG ਦੇ ਕੋਰਸ ਚੱਲ ਰਹੇ ਨੇਗੇ ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ 10 ਦੇ ਕਰੀਬ ਵੋਕੇਸ਼ਨਲ ਕੋਰਸਿਸ ਵੀ ਚੱਲ ਰਹੇ ਨੇਗੇ ਤੇ ਇਸ ਤੋਂ ਇਲਾਵਾ ਮੈਮ ਮੇਰੇ ਜਿਹੜਾ ਇਹ ਗੁਰੂ ਨਾਨਕ ਕਾਲਜ ਹੈਗਾ ਇਸ ਨੂੰ UGC ਵੱਲੋਂ A-grade ਦਿੱਤਾ ਗਿਆ ਹੈਗਾ ਤੇ ਇਸ ਤੋਂ ਇਲਾਵਾ ਬਾਇਓਟੈਕਨੋਲੋਜੀ ਜਿਹੜਾ ਡਿਪਾਰਟਮੈਂਟ ਹੈਗਾ ਭਾਰਤ ਗਵਰਨਮੈਂਟ ਦਾ ਤੇ ਉਹਦੇ ਵੱਲੋਂ ਵੀ ਇਹਨੂੰ ਜਿਹੜਾ ਹੈਗਾ ਸਟਾਰ ਦਾ ਦਰਜਾ ਦਿੱਤਾ ਗਿਆ ਹੈਗਾ ਤੇ ਇਸ ਤੋਂ ਇਲਾਵਾ ਹੁਣੇ ਪਿਛਲੇ ਦਿਨਾਂ ਦੇ ਵਿੱਚ ਮੈਮ ਜਿਵੇਂ ਕਿ ਆਪਾਂ ਗੱਲ ਕਰੀਏ ਕਿ ਇੰਡੀਆ ਗਵਰਨਮੈਂਟ ਦਾ ਡਿਪਾਰਟਮੈਂਟ ਹੈਗਾ ਸਕਿੱਲ ਡਿਵੈਲਪਮੈਂਟ ਉਹਦੇ ਵੱਲੋਂ ਸਕਿੱਲ ਹੱਬ ਜਿਹੜਾ ਹੈਗਾ ਅਨਾਊਂਸ ਕੀਤਾ ਗਿਆ ਹੈਗਾ ਗੁਰੂ ਨਾਨਕ ਕਾਲਜ ਨੂੰ ਤੇ ਇਸ ਤਰ੍ਹਾਂ ਮੈਮ ਇੱਕ ਏਡਡ ਕਾਲਜ ਹੈਗਾ ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਇਹ ਪੰਜਾਬੀ ਯੂਨੀਵਰਸਿਟੀ ਵੱਲੋਂ ਐਫੀਲੇਟਡ ਹੈਗਾ ਤੇ ਬੜਾ ਵਧੀਆ ਆਪਾਂ ਕਹਿ ਸਕਦੇ ਹਾਂ ਕੈਂਪਸ ਹੈਗਾ ਕੀ ਬਾਤ ਹੈ ਜੀ ਬਹੁਤ ਵਧੀਆ ਸੁਣ ਕੇ ਬਹੁਤ ਖੁਸ਼ੀ ਹੋਈ ਕਿਉਂਕਿ ਕੀ ਹੁੰਦਾ ਨਾ ਕਿ ਤਰੱਕੀ ਇਲਾਕੇ ਦੀ ਜਿਹੜੀ ਹੈ ਉਹ ਆਉਣ ਵਾਲੀ ਜਿਹੜੀ ਯੰਗ ਜਨਰੇਸ਼ਨ ਨੇ ਕਰਨੀ ਹੈ ਤਾਂ ਜੇ ਉਹ ਪੜ੍ਹੀ ਲਿਖੀ ਹੋਏਗੀ ਤਾਂ ਓਬਵੀਅਸ ਹੈ ਜੀ ਤਰੱਕੀ ਵੀ ਉਸੇ ਤਰ੍ਹਾਂ ਜਲਦੀ ਆਏਗੀ ਤੇ ਸੁਖਜੀਤ ਮੈਮ ਅਸੀਂ ਤੁਹਾਡੇ ਬਾਰੇ ਜਾਣਾਂਗੇ ਤੁਹਾਡੇ ਹੀ ਇੱਕ ਫਰੈਂਡ ਕੋਲੋਂ ਤੇ ਉਹਨਾਂ ਤੱਕ ਅਸੀਂ ਪਹੁੰਚ ਕੀਤੀ ਹੈ ਤੇ ਦੇਖਦੇ ਹਾਂ ਜੀ ਉਹ ਕੀ ਕਹਿੰਦੇ ਨੇ ਤੁਹਾਡੇ ਬਾਰੇ ਹੈਲੋ ਨਮਸਕਾਰ ਜੀ ਹਾਂਜੀ ਮੈਮ ਨਮਸਕਾਰ ਜੀ ਮੈਮ ਪਹਿਲਾਂ ਤਾਂ ਆਪਣਾ ਤੁਸੀਂ ਨਾਮ ਦੱਸ ਦਿਓ ਹਾਂਜੀ ਮੇਰਾ ਨਾਮ ਲਖਵੀਰ ਕੌਰ ਹੈ ਲਖਵੀਰ ਮੈਮ ਪਹਿਲਾਂ ਤਾਂ ਸਵਾਗਤ ਹੈ ਜੀ ਬਹੁਤ ਬਹੁਤ ਥੈਂਕ ਯੂ ਮੈਮ ਤੇ ਅੱਜ ਸਟੂਡੀਓ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਕਿ ਡਾਕਟਰ ਸੁਖਜੀਤ ਕੌਰ ਜਿਹੜੇ ਕਿ ਤੁਹਾਡੇ ਫਰੈਂਡ ਨੇ ਉਹ ਸਟੂਡੀਓ ਦੇ ਵਿੱਚ ਮੌਜੂਦ ਨੇ ਜੀ ਤੇ ਉਹਨਾਂ ਬਾਰੇ ਜਾਣਾਂਗੇ ਤੁਹਾਡੀ ਤੇ ਉਹਨਾਂ ਦੀ ਦੋਸਤੀ ਕਿੰਨੇ ਸਾਲ ਤੋਂ ਹੈ ਮੈਮ ਸਾਡੀ ਦੋਸਤੀ ਪਿਛਲੇ 3 ਸਾਲ ਤੋਂ ਹੈ ਜੀ ਤੇ ਮੈਮ ਤੁਹਾਡੀ ਜਿਹੜੀ ਜੋਬ ਹੈ ਉਹ ਵੀ ਇਕੱਠੇ ਚੱਲ ਰਹੀ ਹੈ ਹਾਂਜੀ ਮੈਮ ਪਹਿਲਾਂ 1 ਸਾਲ ਤੋਂ ਜਿਹੜਾ ਹੈਗਾ ਮੈਮ ਦਾ ਕਾਲਜ ਚੇਂਜ ਹੋ ਗਿਆ ਸੀ ਪਹਿਲਾਂ ਅਸੀਂ ਇੱਕ ਕਾਲਜ ਦੇ ਵਿੱਚ ਸੀਗੇ ਕਲੀਗ ਸੀਗੇ ਬਟ ਕਲੀਗ ਨਹੀਂ ਕਹਿ ਸਕਦੇ ਸਾਡਾ ਰਿਸ਼ਤਾ ਜਿਹੜਾ ਹੈਗਾ ਸਿਸਟਰਸ ਵਾਲਾ ਹੈਗਾ ਕਹਿ ਸਕਦੇ ਹਾਂ ਭੈਣਾਂ ਵਾਲਾ ਰਿਸ਼ਤਾ ਅਸੀਂ ਬਹੁਤ ਚੰਗੇ ਫਰੈਂਡਸ ਹੈਗੇ ਹਾਂ ਜੀ ਹਾਂਜੀ ਮੈਮ ਵੈਸੇ ਤੁਸੀਂ 3 ਸਾਲ ਤੋਂ ਜਾਣ ਮਿਲ ਰਹੇ ਹੋ ਮੈਮ ਨੂੰ ਔਰ ਵੈਸੇ ਕਿਹੜੀ ਗੱਲ ਮੈਂ ਹਰ ਵਾਰੀ ਇੱਕ ਗੱਲ ਪੁੱਛਦੀ ਨੀ ਕਿ ਉਹ ਚੀਜ਼ ਜਿਹੜੀ ਮੈਮ ਦੀ ਤੁਹਾਨੂੰ ਜ਼ਿਆਦਾ ਅਪੀਲ ਕਰਦੀ ਹੈ ਕਿ ਹਾਂ ਇਹਨਾਂ ਜੀ ਚੀਜ਼ ਬਹੁਤ ਵਧੀਆ ਹਾਂਜੀ ਵੈਸੇ ਤਾਂ ਮੈਮ ਦੇ ਵਿੱਚ ਬਹੁਤ ਸਾਰੀਆਂ ਕੁਆਲਿਟੀਜ਼ ਹੈਗੀਆਂ ਨੇ ਅਨਕਾਊਂਟੇਬਲ ਨੇ ਦੱਸ ਨਹੀਂ ਸਕਦੇ ਪਰ ਸਭ ਤੋਂ ਜਿਹੜੀ ਬੈਸਟ ਕੁਆਲਿਟੀ ਮੈਮ ਦੀ ਹੈਗੀ ਹੈ ਕਿ ਉਹ ਹਮੇਸ਼ਾ ਹੀ ਨਾ ਇੱਕ ਮੋਟੀਵੇਟਰ ਦਾ ਕੰਮ ਕਰਦੇ ਨੇ ਜਿੱਥੇ ਵੀ ਤੁਹਾਨੂੰ ਜ਼ਰੂਰਤ ਹੈ ਤੁਸੀਂ ਲੋਅ ਫੀਲ ਕਰਦੇ ਹੋ ਮੈਮ ਦੀ ਮੋਟੀਵੇਸ਼ਨ ਤੁਹਾਡੇ ਨਾਲ ਖੜੀ ਹੋਏਗੀ ਤੇ ਇੰਨਾ ਕੁ ਹੌਸਲਾ ਹੁੰਦਾ ਨਾ ਕਿ ਕਿਤੇ ਵੀ ਜਾ ਕੇ ਜਿਹੜਾ ਹੈਗਾ ਆਪਾਂ ਕਿਸੇ ਕੰਮ ਦੇ ਲਈ ਸੋਚ ਰਹੇ ਹਾਂ ਤਾਂ ਆਪਣੇ ਆਪ ਹੀ ਹੋ ਜਾਂਦਾ ਮੈਮ ਦੀ ਇੰਨੀ ਵਧੀਆ ਮੋਟੀਵੇਸ਼ਨ ਹੁੰਦੀ ਹੈ ਕੀ ਬਾਤ ਹੈ ਬਹੁਤ ਵਧੀਆ ਅੱਛਾ ਲਖਵੀਰ ਮੈਮ ਤੁਹਾਡਾ ਸਬਜੈਕਟ ਕੀ ਹੈ ਮੈਮ ਮੇਰਾ ਸਬਜੈਕਟ ਵੀ ਹਿਸਟਰੀ ਹੀ ਹੈ ਕੀ ਬਾਤ ਹੈ ਫਿਰ ਹਿਸਟਰੀ ਚ ਲੜਦੇ ਹੋਗੇ ਜੇ ਕਿਤੇ ਗੁੱਸਾ ਰਾਜੀ ਕਰ ਰਹਾ ਹੋਵੇ ਨਹੀਂ ਇਦਾਂ ਇਦਾਂ ਸੱਚ ਹੈ ਨਾ ਸਾਡੀ ਇੰਨੀ ਵਧੀਆ ਫਰੈਂਡਸ਼ਿਪ ਹੈਗੀ ਕਿ ਕਦੇ ਇੱਥੋਂ ਤੱਕ ਨੌਬਤ ਹੀ ਨਹੀਂ ਆਏਗੀ ਅਸੀਂ ਇੱਕ ਦੂਸਰੇ ਨਾਲ ਲੜਾਂਗੇ ਕੀ ਬਾਤ ਹੈ ਜੀ ਬਹੁਤ ਵਧੀਆ ਇਹ ਸਾਡੇ ਲੀਡਰ ਵੀ ਰਹੇ ਨੇ HOD ਵੀ ਰਹੇ ਨੇ ਡਿਪਾਰਟਮੈਂਟ ਦੇ ਤੇ ਕਦੇ ਵੀ ਇਦਾਂ ਨਹੀਂ ਹੋਇਆ ਸੀਗਾ ਕਿ ਕਦੇ ਉਦਾਂ ਦੀ ਹੈ ਨਾ ਗੱਲ ਹੋਵੇ ਲੀਡਰਸ਼ਿਪ ਦੇ ਵਿੱਚ ਹਮੇਸ਼ਾ ਇਹਨਾਂ ਨੇ ਗਾਈਡੈਂਸ ਦਿੱਤੀ ਹੈ ਇੱਕ ਜੋ ਲੀਡਰ ਨੂੰ ਚਾਹੀਦਾ ਹੁੰਦਾ ਅੱਗੇ ਲੱਗ ਕੇ ਲੀਡ ਕਰਦੇ ਨੇ ਉਦਾਂ ਮੈਮ ਦੇ ਵਿੱਚ ਸਾਰੀਆਂ ਕੁਆਲਿਟੀਜ਼ ਹੈਗੀਆਂ
ਕਦੇ ਇਦਾਂ ਲੱਗਿਆ ਹੀ ਨੀਗਾ ਕਿ ਹਨਾ ਅਸੀਂ ਇੱਕ ਆਪਣੇ ਹੈਡ ਦੇ ਨਾਲ ਇੱਦਾਂ ਵਿਚਰ ਰਹੇ ਹਾਂ। ਬਹੁਤ ਵਧੀਆ ਫ੍ਰੈਂਡ ਨੇ, ਬਹੁਤ ਸਾਰੀਆਂ ਬਹੁਤ ਵਧੀਆ ਲੀਡਰ ਨੇ। ਓਕੇ, ਇਹਨਾਂ ਦੇ ਲਈ ਜਿੰਨੀ ਪ੍ਰੇਜ਼ ਕੀਤੀ ਜਾਵੇ ਮੇਰੇ ਖਿਆਲ ਨਾਲ ਵਰਡਸ ਘੱਟ ਨੇ ਸਾਡੇ ਕੋਲ। ਕਿਆ ਬਾਤ ਹੈ ਜੀ, ਬਹੁਤ ਵਧੀਆ ਤੁਹਾਡੇ ਬਾਰੇ ਤਾਂ ਦੱਸਿਆ। ਇਹ ਫ੍ਰੈਂਡਸ਼ਿਪ ਇੰਨੀ ਹੀ ਪੱਕੀ? ਹਾਂਜੀ ਮੈਮ, ਲਖਵੀਰ ਮੈਮ ਮਤਲਬ ਕਿ ਅਸੀਂ ਕੁਲੀਗ ਹੈਗੇ ਆ ਵੈਸੇ ਤਾਂ ਸੀਗੇ, ਬਟ ਉਦੋਂ ਵੀ ਸਾਡੇ ਚ ਬੜੀ ਅੱਛੀ ਅੰਡਰਸਟੈਂਡਿੰਗ ਸੀਗੀ ਮੈਮ। ਜਿਵੇਂ ਕਿ ਮੈਂ ਗੁਰੂ ਕਾਸ਼ੀ ਦੀ ਵੀ ਗੱਲ ਕਰਾਂ ਤੇ ਐਜ਼ ਏ HOD ਉੱਥੇ ਮੈਂ ਵਰਕ ਕੀਤਾ ਹੈਗਾ, ਆਫੀਸ਼ੀਏਟਿੰਗ ਮੈਂ ਐਜ਼ ਏ ਉੱਥੇ ਡੀਨ ਵੀ ਰਹੀ ਹੈਗੀ ਆ ਕੁਛ ਕੁ ਟਾਈਮ, ਤੇ ਬੜਾ ਵਧੀਆ ਸੀਗਾ ਸਾਰੇ ਮੇਰੇ ਜਿਹੜੇ ਕੁਲੀਗ ਸੀਗੇ ਉਹਨਾਂ ਦੇ ਨਾਲ। ਮਤਲਬ ਕਿ ਮੈਨੂੰ ਕਦੇ ਐਵੇਂ ਜੀ ਨਹੀਂ ਵੀ ਕਿਸੇ ਦੇ ਉੱਤੇ ਰਿਸਪੋਨਸੀਬਿਲਟੀ ਨੂੰ ਥੋਪਣਾ ਅੱਛਾ ਲੱਗਦਾ ਸੀਗਾ, ਨਹੀਂ ਹਨਾ, ਅੰਡਰਸਟੈਂਡਿੰਗ ਦੇ ਨਾਲ ਗੱਲ ਕਰਕੇ ਜੇ ਕੋਈ ਇਹ ਵਰਕ ਕਰ ਸਕਦਾ ਤੁਸੀਂ ਕਰ ਸਕਦੇ ਹੋ ਤਾਂ ਤੁਸੀਂ ਕਰ ਲਓ, ਨਹੀਂ ਇਹ ਤੁਸੀਂ ਕਰ ਸਕਦੇ ਤਾਂ ਇਹ ਕਰ ਲੈਣਗੇ। ਮਤਲਬ ਕਿ ਇਸ ਤਰ੍ਹਾਂ ਜੇ ਤੁਸੀਂ ਇਸ ਤਰ੍ਹਾਂ ਟੀਮ ਵਰਕ ਕਰੋਗੇ ਤਾਂ ਬੜਾ ਵਧੀਆ ਮੈਮ ਚੱਲਦਾ ਹੁੰਦਾ। ਬਿਲਕੁਲ ਬਿਲਕੁਲ। ਸੁਖਜੀਤ ਮੈਮ, ਸਾਨੂੰ ਨਾ ਉੜਦੀ ਉੜਦੀ ਇੱਕ ਖਬਰ ਹੋਰ ਪਤਾ ਲੱਗੀ ਕਿ ਤੁਸੀਂ ਗਾਉਂਦੇ ਬਹੁਤ ਸੋਹਣਾ ਹੋ, ਐਂਕਰਿੰਗ ਸਟੇਜ ਦੇ ਉੱਤੇ ਜਿਹੜੀ ਹੈ ਕਾਫੀ ਸਾਲਾਂ ਤੋਂ ਤੁਸੀਂ ਕਰ ਰਹੇ ਹੋ। ਇਹ ਪਹਿਲਾਂ ਤਾਂ ਐਂਕਰਿੰਗ ਦਾ ਪੁੱਛੂਗੀ ਕਿ ਇਹ ਹੁਨਰ ਤੁਹਾਨੂੰ ਤੁਹਾਡੇ ਅੰਦਰ ਹੈ, ਤੁਹਾਨੂੰ ਕਿਵੇਂ ਪਤਾ ਲੱਗਾ ਔਰ ਕਦੋਂ ਤੁਹਾਡੇ ਇਹ ਹੁਨਰ ਬਾਹਰ ਆਇਆ? ਮੈਮ ਮੈਂ MA ਹਿਸਟਰੀ ਕਰ ਰਹੀ ਸੀ ਪੰਜਾਬੀ ਯੂਨੀਵਰਸਿਟੀ, ਤੇ ਮੇਰੇ ਇੱਕ ਫਰੈਂਡ ਸੀਗੇ ਧਨਪ੍ਰੀਤ, ਹੁਣ ਐਟ ਏ ਟਾਈਮ ਉਹ ਕਿਤੇ ਪੁਲਿਸ ਦੇ ਵਿੱਚ ਵਧੀਆ ਅਹੁਦੇ ਤੇ ਬੈਠੇ ਨੇਗੇ, ਤੇ ਸਾਡੀ ਕੋਈ ਪ੍ਰੋਗਰਾਮ ਸੀਗਾ, ਉਹਨਾਂ ਨੇ ਕਿਹਾ ਕਿ ਤੁਸੀਂ ਸਟੇਜ ਕੰਡਕਟ ਕਰੋਗੇ, ਤੇ ਉਸ ਤੋਂ ਬਾਅਦ ਮੈਮ ਮੈਨੂੰ ਇੱਕ ਬੜਾ ਵਧੀਆ ਜਿਹਾ ਫੀਲ ਹੋਣ ਲੱਗ ਪਿਆ, ਤੇ ਸਾਰਿਆਂ ਨੇ ਮੈਨੂੰ ਇਨਕਰੇਜ ਕੀਤਾ ਹਨਾ, ਪ੍ਰੇਜ਼ ਕੀਤੀ, ਐਪਰੀਸ਼ੀਏਟ ਕੀਤਾ, ਤੇ ਫਿਰ ਜਿਵੇਂ ਲਾਲਚ ਜਿਹਾ ਨਹੀਂ ਹੋ ਜਾਂਦਾ ਹੈ ਜੀ, ਤੇ ਫਿਰ ਮੈਨੂੰ ਐਵੇਂ ਜੀ ਲੱਗਣ ਲੱਗ ਗਿਆ ਕਿ ਨਹੀਂ ਮੈਂ ਹੀ ਕਰਨਾ, ਤੇ ਮੈਂ ਅੱਗੇ ਹੋ ਕੇ ਕਰਦੀ ਹੁੰਦੀ ਸੀਗੀ, ਤੇ ਜਿਵੇਂ ਕਿ ਯੂਥ ਫੈਸਟੀਵਲ ਦੇ ਸਟੇਜ ਵੀ ਮੈਂ ਕੰਡਕਟ ਕੀਤੇ ਇਸ ਤਰ੍ਹਾਂ, ਤੇ ਮੈਨੂੰ ਅੱਛਾ ਲੱਗਦਾ ਹੈਗਾ ਮੈਮ, ਇੱਕ ਸ਼ੌਂਕ ਹੀ ਮੈਂ ਆਪਣਾ ਬਣਾ ਲਿਆ। ਕਿਆ ਬਾਤ ਹੈ ਜੀ, ਬਹੁਤ ਵਧੀਆ, ਔਰ ਉਸੇ ਤਰ੍ਹਾਂ ਜਿਹੜਾ ਉਹ ਸ਼ੌਂਕ ਹੈ ਉਹ ਹੁਣ ਤੱਕ ਵੀ ਚੱਲ ਰਿਹਾ ਔਰ ਤੁਸੀਂ ਕਰ ਰਹੇ ਹੋ, ਸਟੇਜ ਸੰਭਾਲ ਰਹੇ ਹੋ, ਤੇ ਗਾਇਕੀ ਦਾ ਸ਼ੌਂਕ ਕਦੋਂ ਔਰ ਕਿਵੇਂ? ਮੈਮ ਇਹ ਮੈਨੂੰ ਸ਼ੁਰੂ ਤੋਂ ਹੀ ਹੈ, ਜਦੋਂ ਵੀ ਮੇਰਾ ਮਨ ਕਿਤੇ ਉਦਾਸ ਹੋਵੇ ਹਨਾ, ਤੇ ਮੈਨੂੰ ਅੱਛਾ ਲੱਗਦਾ ਹੈਗਾ ਸਿੰਗਿੰਗ, ਮਤਲਬ ਕਿ ਲੋਕ ਸੁਣਦੇ ਨੇ ਸੌਂਗ ਤੇ ਮੈਂ ਗਾ ਕੇ ਮੈਨੂੰ ਬੜਾ ਵਧੀਆ ਫੀਲ ਹੁੰਦਾ ਹੈਗਾ ਜੀ। ਤੇ ਮੈਮ ਫਿਰ ਇਸ ਤਰ੍ਹਾਂ ਕਿ ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਪ੍ਰੋਗਰਾਮ ਚੱਲਦਾ ਹੋਵੇ ਤੇ ਅਸੀਂ ਤੁਹਾਡੇ ਕੋਲੋਂ ਗੀਤ ਨਾ ਸੁਣੀਏ, ਤੁਹਾਡੀ ਆਪਣੀ ਪਸੰਦ ਦਾ ਜਿਹੜਾ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ। ਠੀਕ ਹੈ ਮੈਮ, ਮੈਂ ਸੁਣਾ ਤਾਂ ਦਿੰਦੀ ਹਾਂ ਪਰ ਤੁਸੀਂ ਹੱਸਿਓ ਨਾ ਮੇਰੀ ਆਵਾਜ਼ ਤੋਂ। ਨਹੀਂ ਜੇ ਸਾਨੂੰ ਇਹ ਤਾਂ ਪਤਾ ਲੱਗਾ ਮੈਮ ਕਿ ਗਾਉਂਦੇ ਤਾਂ ਤੁਸੀਂ ਬਹੁਤ ਅੱਛਾ ਹੋ ਹਨਾ। ਠੀਕ ਹੈ, ਤੇ ਓਕੇ, ਸੁਰਿੰਦਰ ਕੌਰ ਦਾ ਹੈਗਾ ਮੈਮ ਸੌਂਗ ਹੈ ਇੱਕ, ਇਹਨਾਂ ਅੱਖੀਆਂ ਚ ਪਾਵਾਂ ਕਿਵੇਂ ਕਚਲਾਵੇ, ਅੱਖੀਆਂ ਚ ਤੂੰ ਵਸਦੈ, ਇਹਨਾਂ ਅੱਖੀਆਂ ਚ ਪਾਵਾਂ ਕਿਵੇਂ ਕਚਲਾਵੇ, ਅੱਖੀਆਂ ਚ ਤੂੰ ਵਸਦੈ, ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂੰਹ ਵੇ, ਅੱਖੀਆਂ ਚ ਭੁੱਲੀਆਂ ਤੇ ਨਾ ਤੇਰਾ, ਅੱਖੀਆਂ ਚ ਤੂੰ ਵੇ, ਜਦੋਂ ਹੱਸਦੀ ਭੁਲੇਖਾ ਜਿਹਾ ਪੈਂਦਾ ਵੇ, ਹਾਸਿਆਂ ਚ ਤੂੰ ਹੱਸਦੈ। ਜੀ, ਪ੍ਰੋਗਰਾਮ ਘਰ ਪਰਿਵਾਰ ਸਿਲਸਿਲਾ ਪ੍ਰੇਰਣਾ ਦੇ ਸਟੋਰ ਤੇ ਸਾਡੇ ਸਟੂਡੀਓ ਦੇ ਵਿਚ ਮਹਿਮਾਨ ਨੇ ਡਾਕਟਰ ਸੁਖਜੀਤ ਕੌਰ, ਜਿਹੜੇ ਕਿ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਅੱਛਾ ਜੀ, ਗੱਲ ਕਰੀਏ ਜਿਹੜਾ ਸਬਜੈਕਟ ਹੈ, ਚਲੋ ਤੁਸੀਂ ਕਿਹਾ ਕਿ ਮੈਂ ਇਸ ਤਰ੍ਹਾਂ ਪੜ੍ਹ ਲਿਆ, ਹੁਣ ਮੈਂ ਇੱਕ ਚੀਜ਼ ਹੋਰ ਜਾਣਨਾ ਚਾਹੁੰਗੀ ਕਿ ਅੱਜ ਕੱਲ ਦੇ ਦੌਰ ਚ, ਵੈਸੇ ਤਾਂ ਖੈਰ ਹੁਣ ਜਿਹੜਾ COVID-19 ਦਾ ਦੌਰ ਗਿਆ ਸਟੂਡੈਂਟਸ ਦਾ, ਤਾਂ ਪਹਿਲਾਂ ਹੀ ਜਿਹੜਾ ਉਹ ਹਾਲ ਜਿਹੜਾ 2 ਸਾਲ ਘਰ ਚ ਬੈਠ ਕੇ ਆਣਾ ਹਨਾ, ਤਾਂ ਹਿਸਟਰੀ ਪੜਾਣੀ ਉਹਨਾਂ ਲਈ ਕਿੰਨੀ ਕੁ ਮੁਸ਼ਕਿਲ ਆ, ਔਰ ਕਿਵੇਂ ਉਹਨਾਂ ਨੂੰ ਤੁਸੀਂ ਸਮਝਾਉਂਦੇ ਹੋ ਕਿ ਉਹਨਾਂ ਦੇ ਪੱਲੇ ਪੈ ਜਾਂਦੀ ਹੈ? ਮੈਮ ਅੱਜ ਕੱਲ ਜਿਵੇਂ ਕਿ ਸਕਿੱਲ ਡਿਵੈਲਪਮੈਂਟ ਤੁਸੀਂ ਦੇਖਦੇ ਹੈਗੇ ਹੋ ਹਨਾ, ਇਹ ਗੱਲ ਬੜੀ ਚੱਲਦੀ ਹੈਗੀ ਆ ਜੀ। ਸਕਿੱਲ ਇੱਕ ਤਰ੍ਹਾਂ ਦਾ ਮੈਥਡ ਹੁੰਦੇ ਨੇਗੇ ਜੋ ਕਿ ਤੁਸੀਂ ਬੱਚਿਆਂ ਨੂੰ ਕਿਵੇਂ ਟੀਚ ਕਰਨਾ ਹੈਗਾ ਜੀ। ਮੇਰਾ ਜੋ ਮੈਥਡ ਹੈਗਾ ਮੈਮ ਬੱਚਿਆਂ ਦੇ ਨਾਲ ਇੰਟਰੈਕਟ ਕਰਨ ਦਾ, ਤਾਂ ਮੈਂ ਕਲਾਸ ਦੇ ਵਿੱਚ ਬੱਚਿਆਂ ਨੂੰ ਇਹ ਨਹੀਂ ਹੈਗਾ ਕਿ ਸਿਰਫ ਮੈਂ ਆਪਣਾ ਲੈਕਚਰ ਦੇ ਕੇ ਵਾਪਸ ਆ ਜਾਣਾ ਹੈਗਾ ਕਿ ਮੈਂ ਹੀ ਬੋਲਣਾ ਹੈਗਾ। ਇਹਦੇ ਨਾਲ ਕੀ ਹੈ ਕਿ ਬੱਚੇ ਸੁਣਦੇ ਨੇਗੇ ਬਟ ਕਈਆਂ ਨੇ ਆਪਣੇ ਮੋਬਾਈਲ ਫੋਨ ਖੋਲੇ
ਹੁੰਦੇ ਨੇ ਤੇ ਕਈ ਤਾਂ ਸੁੱਤੇ ਪਏ ਹੁੰਦੇ ਨੇਗੇ ਹਨਾ ਤੁਸੀਂ ਬੋਲ ਕੇ ਬਸ ਆਪਣਾ ਲੈਕਚਰ ਦਿੱਤਾ ਤੇ ਆਪਣਾ ਕੰਮ ਖਤਮ ਕੀਤਾ ਤੇ ਆ ਗਏ ਪਰ ਮੈਮ ਮੈਂ ਕੀ ਕਰਦੀ ਹੁੰਦੀ ਹਾਂ ਕਿ ਮੈਂ ਇੰਟਰੈਕਟ ਕਰਦੀ ਹੁੰਦੀ ਹਾਂ ਬੱਚਿਆਂ ਦੇ ਨਾਲ ਜੋ ਮੈਂ ਥੋੜਾ ਜਿਹਾ ਵੀ ਕਰਵਾਇਆ ਤੇ ਉਹਨਾਂ ਨੂੰ ਕੁਐਸਚਨ ਪੁੱਟ ਕਰ ਲੈਣਾ ਕਿ ਬੱਚਾ ਮੈਂ ਕੀ ਕਰਾ ਰਹੀ ਸੀਗੀ ਤੇ ਇਹਦੇ ਨਾਲ ਬੱਚਾ ਜਿਹੜਾ ਹੈਗਾ ਉਹ ਕੌਨਸ਼ੀਅਸ ਰਹਿੰਦਾ ਹੈਗਾ ਤੇ ਦੂਜੀ ਗੱਲ ਬੱਚੇ ਨੂੰ ਜੋ ਮੈਂ ਪੜ੍ਹਾਉਣ ਦਾ ਮੇਰਾ ਤਰੀਕਾ ਹੈਗਾ ਉਹ ਮੈਂ ਜਿਵੇਂ ਮੈਨੂੰ ਅੱਛਾ ਲੱਗਦਾ ਸਟੋਰੀ ਦੀ ਤਰ੍ਹਾਂ ਤੇ ਉਸੇ ਤਰ੍ਹਾਂ ਹੀ ਮੈਂ ਬੱਚਿਆਂ ਨੂੰ ਸਟੋਰੀ ਦੀ ਤਰ੍ਹਾਂ ਹੀ ਪੜ੍ਹਾਉਂਦੀ ਹੈਗੀ ਹਾਂ ਤੇ ਮੈਂ ਉਸ ਤੋਂ ਬਾਅਦ ਅਬਜ਼ਰਵ ਵੀ ਕਰਦੀ ਹੈਗੀ ਹਾਂ ਕਿ ਬੱਚੇ ਇਸ ਤਰੀਕੇ ਦੇ ਨਾਲ ਬੜਾ ਵਧੀਆ ਸਿੱਖਦੇ ਨੇਗੇ ਤੇ ਮੇਰੀ ਕਲਾਸ ਦੇ ਵਿੱਚ ਮੋਸਟਲੀ ਮੇਰੇ ਸਾਰੇ ਬੱਚੇ ਹੀ ਹੁੰਦੇ ਨੇ ਮੈਨੂੰ ਐਵੇਂ ਦੀ ਕਦੇ ਪ੍ਰੋਬਲਮ ਨਹੀਂ ਆਈ ਹੈਗੀ ਕਿ ਬੱਚਿਆਂ ਨੂੰ ਮਤਲਬ ਕਿ ਬਾਹਰ ਬੈਠੇ ਨੇ ਮੇਰੀ ਕਲਾਸ ਦੇ ਬੱਚੇ ਤੇ ਕਲਾਸ ਜਾਣ ਨੂੰ ਤਿਆਰ ਨਹੀਂ ਹੈਗੇ ਜੀ ਕਿਆ ਬਾਤ ਹੈ ਜੀ ਬਹੁਤ ਵਧੀਆ ਤੇ ਸੁਖਜੀਤ ਮੈਮ ਇੱਕ ਸਰਪ੍ਰਾਈਜ਼ ਹੈ ਜੀ ਅਸੀਂ ਪਹੁੰਚ ਕੀਤੀ ਹੈ ਕਿਸੇ ਹੋਰ ਤੱਕ ਵੀ ਤੁਹਾਡੇ ਬਾਰੇ ਜਾਣਾਂਗੇ ਤੇ ਤੁਸੀਂ ਉਹਨਾਂ ਦੀ ਆਵਾਜ਼ ਪਹਿਚਾਨੋਗੇ ਕਿ ਉਹ ਕੌਣ ਨੇ ਹੈਲੋ ਹੈਲੋ ਨਮਸਕਾਰ ਜੀ ਆਪਣਾ ਨਾਮ ਦੱਸੇ ਬਗੈਰ ਤੁਸੀਂ ਸੁਖਜੀਤ ਮੈਮ ਨਾਲ ਗੱਲ ਕਰੋਗੇ ਤੇ ਉਹ ਤੁਹਾਡੀ ਆਵਾਜ਼ ਨੂੰ ਪਹਿਚਾਨਣਗੇ ਹਾਂਜੀ ਕੀ ਹਾਲ ਹੈ ਮੈਮ ਵਧੀਆ ਵਧੀਆ ਹਾਂਜੀ ਪਛਾਣਿਆ ਨੀ ਹਾਂ ਹਾਈ ਇੱਕ ਵਾਰੀ ਹੋਰ ਬੋਲੋ ਉਹਨਾਂ ਨੂੰ ਕੁਝ ਹੋਰ ਪੁੱਛੋ ਹੋਰ ਘਰ ਸਾਰੇ ਠੀਕ ਸੀ ਅੱਛਾ ਗੁੜੀਆ ਠੀਕ ਜੀ ਜੀ ਤੇ ਸੁਖਜੀਤ ਮੈਮ ਇਹਨਾਂ ਬਾਰੇ ਹੁਣ ਤੁਸੀਂ ਆਪ ਹੀ ਦੱਸੋਗੇ ਕਿ ਕੌਣ ਇਹ ਮੇਰੀ ਛੋਟੀ ਸਿਸਟਰ ਆ ਮੈਮ ਜੇ PhD ਕਰ ਰਹੀ ਹੈਗੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਜੀ ਇਹਦਾ ਸਬਜੈਕਟ ਹੈਗਾ ਪਬਲਿਕ ਐਡਮਿਨਿਸਟ੍ਰੇਸ਼ਨ ਤੇ ਇਹਦੀਆਂ ਮੈਮ ਬਹੁਤ ਸਾਰੀਆਂ ਡਿਗਰੀਜ਼ ਹੈਗੀਆਂ ਨੇ ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦੀ ਜੇ ਆਪਾਂ ਗੱਲ ਕਰਨ ਲੱਗ ਗਏ ਆਪਣਾ ਪੂਰਾ ਪ੍ਰੋਗਰਾਮ ਨਿਕਲ ਜਾਣਾ ਹੈਗਾ ਤੇ ਇਹ ਮੇਰੇ ਤੋਂ ਆਪੋਜਿਟ ਹੈ ਮੈਮ ਮੈਂ ਇੱਕ ਜੋਲੀ ਜੀ ਨੇਚਰ ਮੈਨੂੰ ਆਪਣੇ ਆਪ ਚ ਹੀ ਲੱਗਦਾ ਹੁੰਦਾ ਕਿ ਮੈਂ ਬਹੁਤ ਬੋਲਦੀ ਹਾਂ ਹਨਾ ਇਸ ਤਰ੍ਹਾਂ ਕੁਛ ਹੈਗਾ ਤੇ ਇਹ ਇੰਨਾ ਨਹੀਂ ਹੈਗਾ ਮਤਲਬ ਕਿ ਇਹ ਪੜ੍ਹਨ ਲਿਖਣ ਵਾਲੇ ਬੱਚੇ ਨਹੀਂ ਹੁੰਦੇ ਸਿਆਣੇ ਦੇ ਬੱਚੇ ਉਸ ਟਾਈਪ ਦਾ ਹੈਗੀ ਆ ਜੀ ਗੁੜੀਆ ਜੀ ਪਹਿਲਾਂ ਤਾਂ ਸਵਾਗਤ ਹੈ ਪ੍ਰੋਗਰਾਮ ਚ ਹਾਂਜੀ ਥੈਂਕ ਯੂ ਅੱਛਾ ਹੁਣ ਇੱਕ ਗੱਲ ਦੱਸੋ ਤੁਹਾਨੂੰ ਗੁੜੀਆ ਤੁਹਾਡੇ ਜੀਜਾ ਹੀ ਕਹਿੰਦੇ ਆ ਕਿ ਸਿਸਟਰ ਵੀ ਕਹਿੰਦੇ ਆ ਜੀਜੂ ਵੀ ਕਹਿੰਦੇ ਆ ਹਾਂਜੀ ਤੇ ਗੁੜੀਆ ਕਿਉਂ ਕਿਹਾ ਜਾਂਦਾ ਪਿਆਰ ਨਾਲ ਇਹਨਾਂ ਨੇ ਮੇਰਾ ਨਾਮ ਰੱਖਿਆ ਹੋਇਆ ਤੇ ਹੁਣ ਫਿਰ ਤੁਹਾਨੂੰ ਅਸਲੀ ਨਾਮ ਵੀ ਤਾਂ ਦੱਸ ਦੋ ਮੇਰਾ ਅਸਲੀ ਨਾਮ ਤਜੀਤ ਕੌਰ ਜੀ ਦਲਜੀਤ ਕੌਰ ਜੀ ਸਵਾਗਤ ਹੈ ਜੀ ਪ੍ਰੋਗਰਾਮ ਚ ਹੁਣ ਅਸੀਂ ਤੁਹਾਡੇ ਅਸਲੀ ਨਾਮ ਤੋਂ ਤੁਹਾਡਾ ਸਵਾਗਤ ਕਰਦੇ ਆ ਤੇ ਦਲਜੀਤ ਤੁਸੀਂ ਆਪਣੇ ਸਿਸਟਰ ਨਾਲ ਗੱਲ ਕਰ ਰਹੇ ਸੀ ਸੁਖਜੀਤ ਮੈਮ ਨਾਲ ਤੇ ਹੁਣ ਮੈਨੂੰ ਤੁਸੀਂ ਆਪਣੇ ਜੇ ਐਜ਼ ਏ ਸਿਸਟਰ ਵੱਡੇ ਸਿਸਟਰ ਥੋੜੀ ਜੀ ਕਦੇ ਨਾ ਵੱਡੀਆਂ ਭੈਣਾਂ ਤੋਂ ਡਾਂਟ ਵੀ ਪੈ ਜਾਂਦੀ ਹੁੰਦੀ ਹੈ ਤੁਹਾਨੂੰ ਪੈਂਦੀ ਹੈ ਡਾਂਟ ਕਦੀ ਡਾਂਟਿਆ ਵੱਡੀ ਸਿਸਟਰ ਨੇ ਵੱਡੇ ਦੀ ਹਾਂਜੀ ਬਹੁਤ ਡਾਂਟਦੇ ਆ ਜੀ ਬਹੁਤ ਫਾਇਦਾ ਲੈਂਦੇ ਆ ਵੱਡੇ ਹੋਣ ਦਾ ਜੀ ਤੁਸੀਂ ਸ਼ਿਕਾਇਤ ਲਗਾ ਸਕਦੇ ਹੋ ਅੱਜ ਮੌਕਾ ਹੈ ਬਹੁਤ ਵਧੀਆ ਮੌਕਾ ਹੈ ਤੁਹਾਡੇ ਕੋਲ ਅੱਜ ਕਿਉਂਕਿ ਅੱਜ ਕੁਛ ਨਹੀਂ ਬੋਲਣਗੇ ਅੱਜ ਤੁਸੀਂ ਆਪਣੀ ਜਿਹੜੀ ਨਾ ਦਿਲ ਦੀ ਕਹਿ ਸਕਦੇ ਹੋ ਨਾ ਜਿਹੜਾ ਗੱਭ ਗੁਭਾ ਜਾਂ ਜਿਹੜਾ ਵੀ ਕਹਿੰਦੇ ਆ ਕਿ ਪਿਆਰ ਵੀ ਬਹੁਤ ਕਰਦੇ ਪਰ ਇਹ ਕਿ ਮੈਂ ਛੋਟੀ ਹੈਗੀ ਆ ਤੇ ਗਲਤੀ ਕਰ ਦਿੰਦੀ ਆ ਤਾਂ ਇਹ ਡਾਂਟ ਦਿੰਦੇ ਆ ਮੈਨੂੰ ਕਿਆ ਬਾਤ ਹੈ ਜੀ ਚਲੋ ਇਹ ਡਾਂਟ ਜਿਹੜੀ ਹੁੰਦੀ ਹੈ ਨਾ ਵੀ ਡਾਂਟ ਬੜੀ ਵਧੀਆ ਜੀ ਡਾਂਟ ਹੁੰਦੀ ਹੈ ਹੈਨਾ ਹਾਂਜੀ ਤੇ ਮੈਨੂੰ ਇੱਕ ਗੱਲ ਹੋਰ ਹੀ ਦੱਸੋ ਕਿ ਚਲੋ ਇਹ ਤਾਂ ਰਿਸ਼ਤਾ ਹੋ ਗਿਆ ਤੁਹਾਡਾ ਭੈਣਾਂ ਵਾਲਾ ਲੜਾਈ ਹੋਈ ਸੀ ਪਹਿਲਾਂ ਅਨਮੈਰਿਡ ਹੁੰਦੇ ਕਿਤੇ ਛੋਟੇ ਹੁੰਦੇ ਕਿਸੇ ਚੀਜ਼ ਤੋਂ ਇੱਕ ਸੂਟ ਪਸੰਦ ਆ ਜਾਏ ਤਾਂ ਉਹ ਮੈਂ ਲੈਣਾ ਤੇ ਮੈਂ ਲੈਣਾ ਇਹੋ ਜਿਹੀ ਵੀ ਕਿਤੇ ਗੱਲ ਹੋਈ ਨਹੀਂ ਨਹੀਂ ਮੈਮ ਲੜਾਈ ਨਹੀਂ ਹੁੰਦੀ ਹੈਗੀ ਇਹ ਹੈ ਕਿ ਉਹ ਮੇਰੇ ਦੀਦੀ ਦਾ ਨੇਚਰ ਇਹ ਹੈ ਕਿ ਦੀਦੀ ਜਲਦੀ ਪਸੰਦ ਆ ਜਾਂਦਾ ਤੇ ਮੇਰਾ ਇਹ ਕਿ ਮੈਨੂੰ ਕੋਈ ਵੀ ਕਿਉਂਕਿ ਉਹਨਾਂ ਦੀ ਚੋਇਸ ਹੁੰਦੀ ਹੈ ਹਮੇਸ਼ਾ ਮੈਂ ਕਦੇ ਚੋਇਸ ਨਹੀਂ ਰੱਖਦੀ ਮੈਨੂੰ ਜੋ ਪਸੰਦ ਆਗਾ ਠੀਕ ਲੈ ਲੈਂਦੀ ਹਾਂ ਦੀਦੀ ਦੇ ਇਹ ਕਿ ਦੀਦੀ ਨੂੰ ਇਹ ਕਿ ਇਹ ਚੀਜ਼ ਮੈਂ ਲੈਣੀ ਹੈ ਇਹੀ ਚਾਹੀਦੀ ਹੈ ਮੈਨੂੰ ਹੁਣ ਦੀਦੀ ਹੱਸੀ ਜਾਂਦੇ ਆ ਦੀਦੀ ਹੱਸੀ ਜਾਂਦੇ ਹੁਣ ਦੀਦੀ ਅਗਾਂਹ ਪ੍ਰੋਗਰਾਮ ਕਰਨਗੇ ਕਿ ਹੱਸੀ ਜਾਣਗੇ ਐਵੇਂ ਦੀ ਕੋਈ ਲੜਾਈ ਨਹੀਂ ਹੋਈ ਸਾਡੇ ਚ ਜੀ ਇਹ ਪੱਕੀ ਗੱਲ ਹੈ ਵੈਸੇ ਦੋ ਸਿਸਟਰਸ ਹੋਣ ਤੇ ਕਦੀ ਨਾ ਲੜੀਆਂ ਹੋਣ ਨਹੀਂ ਨਹੀਂ ਐਵੇਂ ਦੀ ਲੜਾਈ ਵੀ ਨਹੀਂ ਕਿਆ ਬਾਤ ਹੈ ਜੀ ਫਿਰ ਤਾਂ ਬਹੁਤ ਵਧੀਆ ਤੇ ਹੁਣ ਦਲਜੀਤ ਮੈਮ ਨੂੰ ਤੁਸੀਂ ਕੀ ਕਹੋਗੇ ਸੁਖਜੀਤ ਮੈਮ ਮੈਂ ਇਹੀ ਹੈ ਮੈਮ ਕਿ ਮੇਰੇ ਤੋਂ ਤਾਂ ਕਿਤੇ ਜ਼ਿਆਦਾ ਮਤਲਬ ਕਿ ਮੇਰੇ ਨਾਲ ਬੜਾ ਹੀ ਕੋਆਪਰੇਟ ਕਰਦੀ ਆ ਮੈਨੂੰ ਅੰਡਰਸਟੈਂਡ ਕਰਦੀ ਹੁੰਦੀ ਹੈ ਮੈਨੂੰ ਕਈ ਵਾਰੀ ਇਹ ਲੱਗਦਾ ਹੈਗਾ ਕਿ ਮੈਂ ਇਸ ਤੋਂ ਛੋਟੀ ਆ ਇਹ ਮੇਰੇ ਤੋਂ ਵੱਡੀ ਹੈ ਕਈ ਵਾਰੀ ਤਾਂ ਮੈਮ ਐਵੇਂ ਵੀ ਹੁੰਦਾ ਮੈਂ ਕਈ ਵਾਰੀ ਉਹ ਕਿਸੇ ਪ੍ਰੋਬਲਮ ਚ ਹੋਵਾਂ ਤੇ ਮੈਂ ਇਹਦੇ ਕੋਲ ਗੱਲ ਕਰਦੀ ਹਾਂ ਤੇ ਇਹ ਮੈਨੂੰ ਸੋਲੂਸ਼ਨ ਦੱਸਦੀ ਹੁੰਦੀ ਹੈ
ਮਤਲਬ ਕਿ ਇੰਨਾ ਕੁ ਮੈਨੂੰ ਕਦੇ ਛੋਟੀ ਨੀ ਲੱਗੀ ਹੈਗੀ, ਵੱਡੀ ਹੀ ਲੱਗਦੀ ਹੁੰਦੀ ਆ। ਇਹ ਬਹੁਤ ਸਿਆਣੀਆਂ ਜਿਹੀਆਂ ਗੱਲਾਂ ਕਰਦੀ ਆ। ਉਹ ਐਕਚੁਅਲੀ ਮੇਰੇ ਚ ਮੈਮ ਹਲੇ ਤੱਕ ਨੀ ਆਈ, ਉਹ ਜਿਹੜੀ ਸਿਆਣਪ ਜੀ ਹੁੰਦੀ ਆ ਨਾ, ਉਹ ਸ਼ਾਇਦ ਮੇਰੇ ਚ ਨਹੀਂ ਹੈਗੀ, ਇਹਦੇ ਚ ਬਹੁਤ ਹੈ। ਕਿਆ ਬਾਤ ਹੈ ਦਲਜੀਤ ਮੈਮ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਔਰ ਸਿਆਣੇ ਸਿਆਣੇ ਮੈਮ ਨਾਲ ਅੱਜ ਗੱਲ ਕੀਤੀ ਹੈ ਅਸੀਂ। ਹਾਂਜੀ, ਬਹੁਤ ਬਹੁਤ ਸ਼ੁਕਰੀਆ ਪ੍ਰਾਈਜ਼ ਦਿੱਤਾ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਜੀ ਪ੍ਰੋਗਰਾਮ ਘਰ ਪਰਿਵਾਰ ਸਿਲਸਿਲਾ ਪ੍ਰੇਰਣਾ ਦੇ ਸਰੋਤ ਤੇ ਸਾਡੇ ਸਟੂਡੀਓ ਦੇ ਵਿਚ ਮਹਿਮਾਨ ਨੇ ਡਾਕਟਰ ਸੁਖਜੀਤ ਕੌਰ, ਜਿਹੜੇ ਕਿ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਤੇ ਸੁਖਜੀਤ ਮੈਮ ਜੇ ਹੁਣ ਆਪਾਂ ਗੱਲ ਕਰੀਏ ਕਿ ਚਲੋ ਇਹ ਤਾਂ ਤੁਹਾਡੀ ਕਾਲਜ ਦੀ ਰੁਟੀਨ ਵੀ ਹੋ ਗਈ, ਸਬਜੈਕਟ ਦੀਆਂ ਗੱਲਾਂ ਵੀ ਹੋ ਗਈਆਂ, ਪਰ ਤੁਹਾਡੇ ਆਪਣੇ ਜਿਹੜੇ ਹੋਰ ਕੀ ਇੰਟਰਸਟ ਨੇ, ਰੁਚੀਆਂ? ਮੈਮ ਮੈਨੂੰ ਪੜ੍ਹਨਾ ਬਹੁਤ ਅੱਛਾ ਲੱਗਦਾ ਹੈਗਾ ਜੀ, ਤੇ ਮੈਂ ਜਦੋਂ ਵੀ ਮੈਂ ਫ੍ਰੀ ਹੁੰਨੀ ਹੈਗੀ ਆ, ਯਾ ਤਾਂ ਮੈਂ ਪੜ੍ਹਦੀ ਹੁੰਨੀ ਆ, ਯਾ ਮੈਂ ਤੁਹਾਨੂੰ ਦੱਸਿਆ ਕਿ ਜੇ ਥੋੜਾ ਜਾ ਵੀ ਮੈਨੂੰ ਕਿਤੇ ਮਤਲਬ ਕਿ ਕੁਛ ਵੀਕ ਫੀਲ ਕਰ ਰਹੀ ਆ ਤਾਂ ਮੈਂ ਗਾਣੇ ਗਾਉਂਦੀ ਹੁੰਨੀ ਆ। ਮਤਲਬ ਕਿ ਮੇਰੇ ਦੋ ਹੀ ਸ਼ੌਂਕ ਨੇ ਗੇ ਮੈਮ, ਪੜ੍ਹਨਾ ਤੇ ਗਾਣੇ ਗਾਣਾ। ਉਸ ਤੋਂ ਬਾਅਦ ਮੈਂ ਮੈਮ ਰਿਟਰਨ ਦਾ ਵੀ ਹੈਗਾ ਮੈਨੂੰ ਸ਼ੌਂਕ ਥੋੜਾ ਜਿਹਾ, ਜੋ ਮੈਂ ਮਤਲਬ ਕਿ ਮਹਿਸੂਸ ਕਰਦੀ ਆ ਕਿਤੇ ਬਾਹਰ ਅੰਦਰ ਕੁਛ ਵੀ ਇਨਵਾਇਰਮੈਂਟ ਦੇ ਵਿਚ, ਤੇ ਉਹ ਮੈਂ ਲਿਖਦੀ ਹੁੰਨੀ ਆ ਤੇ ਮੈਂ ਸਟੇਟਸ ਆਪ ਤੇ ਪਾਉਂਦੀ ਰਹਿੰਦੀ ਆ ਉਹ ਤੇ ਲਿਖ ਲਿਖ ਕੇ ਬਸ। ਤੇ ਮੈਮ ਪੀ ਐਚ ਡੀ ਦੌਰਾਨ ਤੁਹਾਡੀ ਰਿਸਰਚ ਦਾ ਜਿਹੜਾ ਸੀਗਾ ਉਹ ਵਿਸ਼ਾ ਕੀ ਸੀਗਾ? ਮੈਮ ਇੰਡੀਆ ਦੇ ਫਸਟ ਡਿਫੈਂਸ ਮਿਨਿਸਟਰ ਸੀਗੇ ਸਰਦਾਰ ਬਲਦੇਵ ਸਿੰਘ, ਮੇਰੀ ਉਹਨਾਂ ਤੇ ਪੀ ਐਚ ਡੀ ਹੈਗੀ ਆ ਮੈਮ। ਤੇ ਉਸ ਤੋਂ ਇਲਾਵਾ ਤੁਸੀਂ ਇੱਕ ਹੋਰ ਕਿਤਾਬ ਲਿਖੀ ਹੈ, ਸਾਨੂੰ ਉਸ ਬਾਰੇ ਵੀ ਜ਼ਰੂਰ? ਹਾਂਜੀ ਮੈਮ, ਮੇਰੀ ਜਿਹੜੀ ਦੂਜੀ ਬੁੱਕ ਹੈਗੀ ਆ ਉਹ ਹੈਗੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਜੀ। ਤੇ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਹੈਗਾ ਉਹ ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਸਿੱਖਾਂ ਦਾ ਉਹ ਥਾਂ ਹੈਗੀ ਆ ਜਿੱਥੇ ਕਿ ਛੇਵੇਂ ਗੁਰੂ ਨੇ ਮੀਰੀ ਤੇ ਪੀਰੀ ਦਾ ਜਿਹੜਾ ਕੰਸੈਪਟ ਸੀਗਾ ਉਹਨੂੰ ਰੱਖਿਆ ਸੀਗਾ, ਠੀਕ ਹੈ। ਤੇ ਇਹ ਅਕਾਲ ਤਖ਼ਤ ਦੀ ਜਿਹੜੀ ਜਰਨੀ ਹੈਗੀ ਆ ਉਹ ਮਤਲਬ ਕਿ 1609 ਤੋਂ ਸ਼ੁਰੂ ਹੋ ਕੇ ਜਿਹੜੀ ਹੈਗੀ ਆ ਮੇਰੀ ਇਹ ਬੁੱਕ 1966 ਤੱਕ ਦਾ ਟਾਈਮ ਇਹਦੇ ਵਿੱਚ ਇਸ ਬੁੱਕ ਦੇ ਵਿੱਚ ਮੈਂ ਜਿਹੜਾ ਹੈਗਾ ਰਿਸਰਚ ਕੀਤੀ ਕਰਕੇ ਡਾਕੂਮੈਂਟਸ ਜੋ ਰਿਸਰਚ ਕੀਤੇ ਨੇਗੇ ਉਹਨਾਂ ਤੋਂ ਮੈਂ ਜੋ ਫੀਲ ਕੀਤਾ ਜੋ ਦੇਖਿਆ ਹਨਾ ਤੇ ਉਸ ਦੇ ਅਕੋਰਡਿੰਗ ਮੈਂ ਇਸ ਦੇ ਵਿੱਚ ਰਾਈਟ ਕੀਤਾ ਹੈਗਾ ਜੀ। ਤੇ ਮੈਮ ਜਿਹੜਾ ਤੁਸੀਂ ਕਿਤਾਬ ਲਿਖੀ ਸ੍ਰੀ ਅਕਾਲ ਤਖ਼ਤ ਸਾਹਿਬ ਤੇ, ਉਸ ਦੇ ਲਈ ਬਹੁਤ ਸਾਰੇ ਸੋਮੇ ਚਾਹੀਦੇ ਹੁੰਦੇ ਆਪਾਂ ਨੂੰ, ਬਹੁਤ ਸਾਰੀ ਮਤਲਬ ਆਪਣਾ ਖੁਦ ਦਾ ਗਿਆਨ ਵਧਾਉਣ ਲਈ, ਫਿਰ ਤੁਸੀਂ ਉਹ ਮਤਲਬ ਬੁੱਕ ਦੇ ਲਈ ਤੁਸੀਂ ਫਿਰ ਕਿੱਥੋਂ ਤੁਸੀਂ ਇਕੱਠੇ ਕੀਤੇ ਸੋਮੇ? ਮੈਮ ਮੈਂ ਅਲੱਗ ਅਲੱਗ ਜਿਵੇਂ ਲਾਇਬ੍ਰੇਰੀਜ਼ ਦੇ ਵਿੱਚ ਹਨਾ, ਜਿਵੇਂ ਹਰਿਮੰਦਰ ਸਾਹਿਬ ਦੇ ਵਿੱਚ ਇੱਕ ਸਿੱਖ ਰੈਫਰੈਂਸ ਲਾਇਬ੍ਰੇਰੀ ਹੈਗੀ ਆ, ਉਥੇ ਬਹੁਤ ਸਾਰੇ ਨਿਊਜ਼ ਪੇਪਰਸ ਬਹੁਤ ਸਾਰੇ ਡਾਕੂਮੈਂਟਸ ਪਏ ਨੇਗੇ, ਉਥੋਂ ਵੀ ਸਟੱਡੀ ਕੀਤਾ। ਤੇ ਈਵਨ ਕਿ ਮੈਂ ਟ੍ਰਿਬਿਊਨ ਚੰਡੀਗੜ੍ਹ ਉਥੇ ਵੀ ਮੈਮ ਟ੍ਰਿਬਿਊਨ ਨੂੰ ਵੀ ਮੈਂ ਪਿਛਲੇ ਜਿਹੜੇ ਪੇਪਰ ਸੀਗੇ ਉਹਨਾਂ ਨੂੰ ਸਟੱਡੀ ਕੀਤਾ, ਤੇ ਡੈਲੀ ਵਗੈਰਾ ਵੀ ਮੈਂ ਜਾਂਦੀ ਰਹਿੰਦੀ ਹੈਗੀ ਆ, ਤੇ ਉਥੋਂ ਵੀ ਮੈਮ ਜਿਵੇਂ ਕਿ ਆਰਕਾਈਵ ਵਗੈਰਾ ਜਿਹੜੀ ਹੈਗੀ ਆ ਉਹ ਮੈਂ ਜਿਹੜੇ ਹੈਗੇ ਉਥੋਂ ਸੋਮੇ ਜਿਹੜੇ ਹੈਗੇ ਆ ਲੈਣੀ ਹੁੰਦੀ ਆ, ਤੇ ਉਹਨਾਂ ਦੇ ਅਕੋਰਡਿੰਗ ਜਿਹੜਾ ਹੈਗਾ ਮੈਂ ਰਾਈਟ ਕਰਦੀ ਹੈਗੀ ਆ ਜੀ। ਲਾਈਫ ਦਾ ਕੋਈ ਸੁਪਨਾ ਜਿਹੜਾ ਅਜੇ ਵੀ ਤੁਸੀਂ ਕਹਿ ਸਕਦੇ ਹੋ ਕਿ ਹਾਂ ਇਹ ਅਜੇ ਮੈਂ ਪੂਰਾ ਕਰਨਾ ਹੈ? ਮੈਮ ਮੈਨੂੰ ਕੀ ਲੱਗਦਾ ਹੈਗਾ ਕਿ ਮੈਂ ਜਿਵੇਂ ਕਿ ਛੋਟੇ ਬੱਚੇ ਨੇ, ਗਰੀਬ ਬੱਚੇ ਨੇ ਗੇ, ਉਹਨਾਂ ਦੇ ਲਈ ਕੁਛ ਕਰਾਂ। ਤੇ ਜਿਵੇਂ ਐਜੂਕੇਸ਼ਨ ਨੂੰ ਲੈ ਕੇ ਜੇ ਮੇਰਾ ਮਤਲਬ ਕਿ ਰਿਟਾਇਰਮੈਂਟ ਤੋਂ ਬਾਅਦ ਮੈਨੂੰ ਲੱਗੇ ਤੇ ਉਹਨਾਂ ਲਈ ਮੈਂ ਕੁਛ ਕਰਨਾ ਚਾਹੁੰਦੀ ਹੈਗੀ ਆ ਜੀ। ਤੇ ਮੈਮ ਕਾਲਜ ਬਾਰੇ ਤੁਸੀਂ ਦੱਸਿਆ, ਕਾਲਜ ਦੇ ਵਿੱਚ ਜਿਹੜੇ ਕੋਰਸਿਸ ਆ ਉਹਨਾਂ ਬਾਰੇ ਵੀ ਦੱਸਿਆ, ਕਾਲਜ ਦੇ ਸਟਾਫ ਦੇ ਨਾਲ ਤੁਹਾਡਾ ਜਿਹੜੀ ਕਹਿ ਸਕਦੇ ਆ ਬਾਉਂਡਿੰਗ ਉਹ ਕਿਸ ਤਰ੍ਹਾਂ ਦੀ ਹੈ, ਸਟੂਡੈਂਟਸ ਦੇ ਵਿੱਚ ਤੁਹਾਡਾ ਜਿਹੜਾ ਇੱਕ ਪਰਿਚੇ ਹੈ ਉਹ ਕਿਸ ਤਰ੍ਹਾਂ ਦਾ ਕਿ ਇੱਕ ਤੁਸੀਂ ਵੈਸੇ ਤਾਂ ਕਿਹਾ ਕਿ ਬਹੁਤ ਨੋਟੀ ਟਾਈਪ ਦੇ, ਕਿ ਸਟੂਡੈਂਟਸ ਦੇ ਨਾਲ ਵੀ ਤੁਸੀਂ ਉਸੇ ਤਰ੍ਹਾਂ ਮਤਲਬ ਜਿਵੇਂ ਹੁੰਦਾ ਨਾ ਇੱਕ ਬੱਚੇ ਦੇਖ ਕੇ ਕਿ ਡਰ ਜਾਣਾ, ਉਹ ਡਰ ਤਾਂ ਨਹੀਂ ਹੈ? ਨਹੀਂ ਮੈਮ ਏਦਾਂ ਦਾ ਕੁਛ ਨੀ, ਮੈਂ ਆਪਣੀ ਕਲਾਸ ਦੇ ਵਿਚ ਬੜਾ ਫਨੀ ਜਾ ਕਰਦੀ ਰਹਿੰਦੀ ਹੁੰਦੀ ਆ ਤਾਂ ਕਿ ਬੱਚੇ ਇੰਟਰਸਟ ਦਿਖਾਣ ਤੇ ਉਹਨਾਂ ਨਾਲ ਮਤਲਬ ਕਿ ਥੋੜੀਆਂ ਜਿਹੀਆਂ ਜੋਲੀ ਜੀ ਗੱਲਾਂ ਕਰ ਲੋ ਤਾਂ ਉਹ ਮਤਲਬ ਕਿ ਲੈਕਚਰ ਦੇ ਵਿਚ ਬੜੀ ਵਧੀਆ ਤੁਹਾਡੀ ਗੱਲ ਸੁਣਦੇ ਹੁੰਦੇ ਨੇ ਗੇ। ਤੇ ਉਵੇਂ ਹੀ ਮੈਮ ਮੇਰੇ ਸਟਾਫ ਮੈਂਬਰਸ ਨੇ ਗੇ, ਮੈਂ ਤਾਂ ਵੈਸੇ ਉਹਨਾਂ ਇਹ ਕੀ ਦੱਸ ਸਕਦੀ ਹੈਗੀ ਆ ਕਿ ਉਹ ਮੇਰੇ ਬਾਰੇ ਕੀ ਫੀਲ ਕਰਦੇ ਹੋਣਗੇ, ਬਟ ਮੈਨੂੰ ਸਾਰੇ ਹੀ ਬੜੇ ਵਧੀਆ ਲੱਗਦੇ ਨੇ ਗੇ, ਅੱਛੇ ਨੇ ਗੇ, ਮਤਲਬ ਕਿ ਸਭ ਦੇ ਨਾਲ ਮੇਰੀ ਅੱਛੀ ਹੈਗੀ ਆ, ਮੈਨੂੰ ਤਾਂ ਇਹ ਮਹਿਸੂਸ ਹੁੰਦਾ।
ਕਿਆ ਬਾਤ ਹੈ ਜੀ, ਬਹੁਤ ਵਧੀਆ। ਤੇ ਮੈਮ ਜੇ ਤੁਸੀਂ ਕਿਹਾ ਕਿ ਤੁਸੀਂ ਗਾਇਕੀ ਜਿਹੜੀ ਆ ਗਾਉਂਦੇ, ਜਿਹੜਾ ਤੁਸੀਂ ਕਦੇ ਕੱਲਾ ਮਹਿਸੂਸ ਕਰੋ ਤਾਂ ਗਾਣਾ ਪਸੰਦ ਕਰਦੇ ਹੋ, ਜੇ ਸੁਣਨਾ ਪਸੰਦ ਕਰਦੇ ਹੋ ਤਾਂ ਕਿੰਨਾ ਨੂੰ ਸੁਣਨਾ ਪਸੰਦ ਕਰਦੇ? ਮੈਮ ਮੈਨੂੰ ਜਿਵੇਂ ਕਿ ਸਰਤਾਜ ਬੜਾ ਵਧੀਆ ਲੱਗਦਾ ਹੁੰਦਾ।